बिस्मिल्लाह रहमान रहीम आफ्ताब मताबी हाजिर है जी और अपना एक और वादा पूरा करन जा रहा है। बड़ी खुशी हुई कि मैं फेसबुक पर एक वोटिंग पाई कि तुसी अगला पंजाबी इंटरव्यू किदा सुनना चाहते हो, साबिक कप्तान कौमी क्रिकेट टीम मुहम्मद हफीज़ का या पाकिस्तान का दुनिया भर च नाम रोशन करने वाले रैसर इनाम बट का। तो मैं पहली दफ़ा बड़ी खुशी हुई कि ज़्यादा पाकिस्तानियों ने इनाम बट के हक में फैसला दिता, 55% वोट इन्हों ने लाए और 45% मुहम्मद हफीज़ ने लाए। मगर यह मतलब ये नहीं कि मैं मुहम्मद हफीज़ का पंजाबी इंटरव्यू पेश नहीं करांगा, जरूर करांगा, मगर पहले जो जितया जिन्हें आवाम के दिल जिते फखरे पाकिस्तान इनाम बट। इनाम बट अगर मैं थोड़ा पंजाबी इंटरव्यू करा तो कोई इतराज़ तो नहीं? जी कोई मसला नहीं। इनाम बट सब तो पहले तो सानू बहुत खुशी है, पूरे पाकिस्तान को बड़ी खुशी है, जिहड़े लोग इस कुश्ती नहीं भी समझते उन्होंने भी खुशी है कि तुसी पाकिस्तान का मान वधाया। तुहाडी जाती महसूसात की ने? बिस्मिल्लाह रहमान रहीम, सब तो पहला तो मैं अल्लाह ताला का शुक्र अदा करना कि अलहमदुल्ला पूरे पाकिस्तान का जिस तरह उत्थे असी खेल रहे सां तो कोई मैडल नहीं हो रहा, तो बहुत ज़्यादा एक टेंशन का माहौल सी पाकिस्तान, बड़ी ज़्यादा मायूसी सी कि पाकिस्तान का एक मैडल भी नहीं आ रहा। तो अलहमदुल्ला अल्लाह ताला ने मैनू इस काबल किया, अपना फजल किया, तो मैं पूरी कौम की दुआवों के नाल, माँ बाप की दुआवों, कोचा की मेहनत के नाल अलहमदुल्ला पाकिस्तान इस मैडल लिता। तो मैं समझना कि अगर तुसी कहो कि एक वो लम्हा जड़ा मैं अल्फाज नहीं मेरे को बयान करना आसे, लेकिन तुसी देखो कि तुसी अपने मुल्क वास्ते तुसी खेलते हो, जिस तरह तुसी इतों घरों जाते हो दुआवां दे नाल एहसासात दे नाल तुसी इतों जाते हो ट्रेनिंग करके, छे छे माह की साल साल की ट्रेनिंग होंदी है, फिर उत्थे जाके तुसी अपने मुल्क वास्ते बार बार चार पाँच फाइटा इको दिन दे विच तुसी खेलते हो, अपना वेट तुसी घट किया हुंदा, चार माह पाँच माह तो तुसी पेट भर के खाना नहीं खाधा हुंदा, तो उस तो बाद जो वह लम्हा आंदा है कि 72 मुल्कां दी आवाम तुहाडे कौमी तराने वास्ते ते तुहाडे फ्लैग की रिस्पैक्ट खड़ी हो जाती है, तो वह एक ऐसा लम्हा है कि मैं समझना कि मेरी जिंदगी का अगर कोई बेस्ट मूमेंट हो तो ही हुंदा कि जो मैं पाकिस्तान का परचम मेरी वजह के नाल बुलंद हुंदा, तो वो अल्फाज नहीं है मेरे को बयान करने वास्ते, मेरी जिंदगी का बेस्ट मूवमेंट है। ये तुसी कुछ कुछ थोड़ा जहा अपनी इब्तदाई जिंदगी जी एक तो लैके 10 साल की उम्र ये बारे दसो, क्योंकि अजकल का नौजवान तो क्रिकेट खेलना चाहता है, वो पैसा बड़ा है, इन इस गेम में पुछता नहीं, को अपना इब्तदाई जिंदगी दसो, वालिदैन के बारे दसो, कोई भैन भरावान बारे दसो, दसो कि खानदान च होर लोग भी इस गेम वाले पास है सन या नहीं, जरा थोड़ा जहा अपना बैकग्राउंड पेश करो। मेरा जिहड़ा बैकग्राउंड है वह पहलवानी दे नाल ही वाबस्ता है, क्योंकि अगर तुसी देखो तो गुजरांवाला जिहड़ा शहर है वह पूरी दुनिया में पहलवानी के नाम तो जानिया जाता है, तो गुजरांवाला लाहौर है जिहड़ी मुकम्मल है जिहड़ा एरिया है बहुत ज़्यादा पहलवानी के रिलेटेड है। अगर तुसी थोड़ा जिहा पिछे जाओ अज तो 20 साल 25 साल पहला, उदों गुजरांवाला दे विच हर घर इस तेल मलिया जाता है, बेशुमार खाड़े सन, लोग जाते सन, इनू अपनी सेहत नू ठीक रखने वास्ते एक बड़ा जरूरी एक अमल सी, कुछ नाल दा कल्चर दा हिस्सा, बिल्कुल बिल्कुल कल्चर दा हिस्सा सी। ते अलहमदुलिल्लाह मेरे जिहड़े दादा जी ने वह भी पलवानी करते सन, मेरे वालद साहब, ताया जी, मेरे ताया जी दे बेटे, फिर ऐसी यानी कि पलवानी खानदान दे विच मेरा अलहमदुलिल्लाह मैं बिलोंग करना, तो बचपन भी ऐसी तरह से कि जिस तरह बच्चे खिडौनिया ना खेडते हैं तो वह तरीका कर रहे सी, साडा बचपन भी जिहड़ा वह ऐही सी कि चलो जी ताए चाचे दे बच्चे इकट्ठे होए ने, चलो जी कुश्ती करो, चलो जी अब्बा जी दे नाल कुश्ती करो, चलो जी अज खाड़े जोर देखन चलीए, तो माहौल स्टार्ट तो ही ऐ सी। तो मुकम्मल जिहड़ा मैं स्टार्ट किया अलहमदुल्ला मैं जो 8वीं क्लास च गया उदों जिहड़ा ना मैं पाकिस्तान का अंडर 16 2 साल चैंपियन रहा, उस तो बाद अंडर 20 3 साल लगातार चैंपियन होया, उस तो बाद जो मैं 20 साल का होया उदों मेरा पहला इंटरनेशनल मुकाबला सी कॉमनवेल्थ गेम्स 2010 दिल्ली दे विच, ते अलहमदुलिल्लाह उत्थे मैं पाकिस्तान की तरफों खेलिया, ते 40 साल बाद मैं पाकिस्तान वास्ते कॉमनवेल्थ गेम्स दे रैसलिंग गोल्ड मैडल लिता, 1970 आया सी, उस तो बाद 2010 मैं गोल्ड मैडल लिता, उस तो बाद फिर इंटरनेशनल ते नैशनल का सिलसिलाकार जारी रहा,
2012 ਵਿੱਚ ਇੰਟਰਨੈਸ਼ਨਲ ਯੂਥ ਫੈਸਟੀਵਲ ਹੋਇਆ, ਉਹਦੇ ਵਿੱਚ ਗੋਲਡ ਮੈਡਲ ਲਿੱਤਾ। ਫਿਰ 2014 ਵਿੱਚ ਬੀਚ ਏਸ਼ੀਅਨ ਗੇਮਸ ਵਿੱਚ ਮੈਡਲ ਲਿੱਤਾ। ਫਿਰ 2016 ਵਿੱਚ ਇੰਡੀਆ ਵਿੱਚ ਗੁਹਾਟੀ ਵਿੱਚ ਸੈਫ ਗੇਮਸ ਹੋਈਆਂ, ਉੱਥੇ ਗੋਲਡ ਮੈਡਲ ਲਿੱਤਾ। ਇੰਨੇ ਸਾਰੇ ਤੁਸੀਂ ਗੋਲਡ ਮੈਡਲ ਮਾਸ਼ਾਅੱਲਾ ਇਸ ਮੁਲਕ ਵਾਸਤੇ ਲਏ ਨੇ, ਅਤੇ ਤੁਸੀਂ ਕਾਮਨਵੈਲਥ ਗੇਮ ਦੀ ਤਿਆਰੀਆਂ ਵਾਸਤੇ ਹਕੂਮਤ ਕੋਲ 10 ਲੱਖ ਰੁਪਇਆ ਮੰਗਦੇ ਰਹੇ, ਕਿ ਪਿੱਛੇ ਤੁਹਾਨੂੰ ਕੁਝ ਨਹੀਂ ਲੱਭਾ? ਪਿੱਛੇ ਇਸ ਤਰ੍ਹਾਂ ਵੇ ਕਿ ਦੇਖੋ ਤੁਸੀਂ, ਜੇ ਅਗਰ ਤੁਸੀਂ ਭਲਵਾਨੀ ਦਾ ਇੱਕ ਕਿਸੇ ਭਲਵਾਨ ਦੀ ਤੁਸੀਂ ਡਾਇਟ ਅਤੇ ਉਹਦਾ ਇੱਕ ਤਰੀਕਾ ਕਰ ਦੇਖੋਗੇ, ਤੁਹਾਨੂੰ ਪਤਾ ਚੱਲੇਗਾ ਕਿੱਡੀ ਮਹਿੰਗੀ ਖੇਲ ਹੈ। ਅਤੇ ਅਨਫਾਰਚੁਨੇਟਲੀ ਇਸ ਇੱਥੇ ਉਸ ਤਰ੍ਹਾਂ ਧਿਆਨ ਨਹੀਂ ਦਿੱਤਾ ਜਾ ਰਿਹਾ ਜਿਸ ਤਰ੍ਹਾਂ ਬਾਕੀ ਗੇਮਾਂ ਨੇ, ਅਤੇ ਇਹ ਬਹੁਤ ਜ਼ਿਆਦਾ ਇੱਕ ਮਹਿੰਗਾ ਖੇਲ ਹੈ। ਇਹਨੂੰ ਤੁਸੀਂ ਆਪਣੇ ਆਪ ਨੂੰ ਮੇਨਟੇਨ ਰੱਖਣ ਵਾਸਤੇ ਤੁਸੀਂ ਕੈਂਪ ਵਿੱਚ ਰਹਿ ਕੇ ਮੇਨਟੇਨ ਨਹੀਂ ਰੱਖ ਸਕਦੇ, ਤੁਹਾਨੂੰ ਐਕਸਟਰਾ ਡਾਇਟ ਚਾਹੀਦੀ ਹੁੰਦੀ ਹੈ, ਤੁਹਾਨੂੰ ਐਕਸਟਰਾ ਟ੍ਰੇਨਿੰਗ ਚਾਹੀਦੀ ਹੁੰਦੀ ਹੈ, ਹਰ ਚੀਜ਼ ਨੂੰ ਤੁਸੀਂ ਦੇਖਣਾ ਹੁੰਦਾ। ਅਤੇ ਸਪੈਸ਼ਲੀ ਜਿਹੜੀ ਤੁਹਾਨੂੰ ਹੋਣ ਦੀ ਜਿਹੜੀ ਜ਼ਰੂਰਤ ਹੈ ਉਹ ਵੇ ਕਿ ਤੁਹਾਨੂੰ ਇੰਟਰਨੈਸ਼ਨਲ ਟ੍ਰੇਨਿੰਗ ਚਾਹੀਦੀ ਹੈ। ਤੁਸੀਂ ਜਦੋਂ ਆਪਣੇ ਤੋਂ ਅੱਛੇ ਲੜਕਿਆਂ ਦੇ ਨਾਲ ਵਰਲਡ ਚੈਂਪੀਅਨ ਦੇ ਨਾਲ ਅਗਰ ਤੁਸੀਂ ਮੁਕਾਬਲਾ ਕਰਨਾ ਹੈ, ਤੁਸੀਂ ਪਾਕਿਸਤਾਨ ਰਹਿ ਕੇ ਨਹੀਂ ਕਰ ਸਕਦੇ, ਤੁਹਾਨੂੰ ਵਰਲਡ ਚੈਂਪੀਅਨ ਬਣਨ ਵਾਸਤੇ ਵਰਲਡ ਚੈਂਪੀਅਨ ਨਾਲ ਟ੍ਰੇਨਿੰਗ ਚਾਹੀਦੀ ਹੁੰਦੀ ਹੈ। ਇਸ ਵਾਸਤੇ ਮੈਂ ਹਕੂਮਤ ਅੱਗੇ ਅਪੀਲ ਕੀਤੀ ਕਿ ਮੈਨੂੰ 10 ਲੱਖ ਰੁਪਇਆ ਦਿੱਤਾ ਜਾਏ, ਅਤੇ ਉਹਦੀ ਫਿਰ ਮੈਂ ਯਕੀਨ ਦਹਾਨੀ ਇਹ ਦਵਾਈ ਸੀ ਕਿ ਅਗਰ ਮੈਂ 10 ਲੱਖ ਦੇ ਨਾਲ ਮੈਡਲ ਨਹੀਂ ਲਿਆਵਾਂਗਾ ਤਾਂ ਤੁਹਾਡੇ ਪੈਸੇ ਮੈਂ ਵਾਪਸ ਕਰ ਦਿਆਂਗਾ। ਅਤੇ ਲੇਕਿਨ ਅਨਫਾਰਚੁਨੇਟਲੀ ਇਸ ਤਰ੍ਹਾਂ ਨਹੀਂ ਹੋ ਸਕਿਆ। ਗੋ ਕਿ ਸਾਡਾ ਪਾਕਿਸਤਾਨ ਸਪੋਰਟਸ ਬੋਰਡ ਨੇ, ਪਾਕਿਸਤਾਨ ਰੈਸਲਿੰਗ ਫੈਡਰੇਸ਼ਨ ਨੇ ਸਾਡਾ ਕੈਂਪ ਲਗਾਇਆ ਸੀ, ਲੇਕਿਨ ਇਹ ਪਾਕਿਸਤਾਨ ਇਹ ਕੈਂਪ ਲਗਾ ਦੇਣਾ ਇਟਸ ਨਾਟ ਇਨਫ। ਸੁਣਿਆ ਬੜੇ ਨੋਟ ਆ ਗਏ ਨੇ। ਹਾਂਜੀ, ਅਲਹਮਦੁਲਿਲਾ ਹੁਣ ਦੇਖੋ ਜਦੋਂ ਤੁਸੀਂ ਖੇਡਦੇ ਹੋ, ਤੁਸੀਂ ਪਾਕਿਸਤਾਨ ਦਾ ਪਰਚਮ ਬੁਲੰਦ ਕਰਦੇ ਹੋ, ਲੋਕਾਂ ਨੂੰ ਅਵੇਅਰਨੈਸ ਹੁੰਦੀ ਹੈ, ਅਤੇ ਬਿਲਕੁਲ ਉਹਦੇ ਵਾਸਤੇ ਫਿਰ ਲੋਕ ਜਿਹੜਾ ਕੋਸ਼ਿਸ਼ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹਦਾ ਮੈਂ ਤੁਹਾਨੂੰ ਕੰਪੈਰੀਜ਼ਨ ਕਰਕੇ ਵੀ ਦੱਸਾਂਗਾ ਕਿ ਕਿੰਨਾ ਕੁ ਫਰਕ ਹੈ। ਸਭ ਤੋਂ ਪਹਿਲਾਂ ਮੈਂ ਸ਼ੁਕਰੀਆ ਅਦਾ ਕਰਾਂਗਾ ਪਾਕਿਸਤਾਨ ਓਲੰਪਿਕ ਐਸੋਸੀਏਸ਼ਨ ਦੀ ਤਰਫੋਂ 3 ਲੱਖ ਰੁਪਇਆ ਮਿਲਿਆ, ਪਾਕਿਸਤਾਨ ਸਪੋਰਟਸ ਬੋਰਡ ਦੀ ਤਰਫੋਂ ਹਾਲੀ ਐਲਾਨ ਹੋਇਆ, ਮਾਸ਼ਾਅੱਲਾ 50 ਲੱਖ ਹੋਏਗਾ। ਜੀ ਬਿਲਕੁਲ, 50 ਲੱਖ ਰੁਪਏ ਦਾ ਐਲਾਨ ਹੋਇਆ ਪਾਕਿਸਤਾਨ ਵਾਪਡਾ ਦੀ ਤਰਫੋਂ। ਹੋ ਗਿਆ ਜਾਂ ਹੋਏਗਾ? ਐਲਾਨ ਹੋ ਗਿਆ ਇਹਦਾ, ਜਿਹੜਾ ਨਾ ਸਾਨੂੰ ਅੱਜ ਕਾਲ ਵੀ ਆਈ ਸੀ ਕਿ 9 ਤਰੀਕ ਨੂੰ ਵਜ਼ੀਰ ਆਜ਼ਮ ਹਾਊਸ ਵਿੱਚ ਉਮੀਦ ਹੈ ਕਿ ਫੰਕਸ਼ਨ ਹੋ ਰਿਹਾ, ਅਤੇ ਉੱਥੇ ਬੁਲਾ ਕੇ ਸਾਨੂੰ ਬਕਾਇਦਾ ਚੈੱਕ ਵੀ ਦਿੱਤੇ ਜਾਣਗੇ। ਤੁਸੀਂ ਹੁਣ ਅਗਰ ਕੰਪੈਰੀਜ਼ਨ ਅਸੀਂ ਕਰਨੇ ਆ, ਸਲਮਾਨ ਇਕਬਾਲ ਸਾਹਿਬ ਨੇ ਵੀ ਕੋਈ ਐਲਾਨ ਕੀਤਾ ਸੀ, ਜਿਹੜੇ ਰਵਾਈ ਵਾਲੇ ਨੇ, ਉਹ ਸਿਰਫ ਐਲਾਨ ਹੈ ਜਾਂ ਉਹਨਾਂ ਕੋਲ ਰਾਬਤਾ ਸ਼ਾਬਤਾ ਵੀ ਕੀਤਾ? ਬਿਲਕੁਲ, ਸਲਮਾਨ ਇਕਬਾਲ ਸਾਹਿਬ ਨੇ ਮੈਨੂੰ ਜਿਸ ਦਿਨ ਮੈਂ ਆਇਆ ਸਾਂ ਉਸ ਦਿਨ ਮੈਂ ਇੱਕ ਹੀ ਖੁਆਇਸ਼ ਪੇਸ਼ ਕੀਤੀ ਸੀ, ਜੋ ਮੈਂ ਸਮਝਦਾ ਕਿ ਹੁਣ ਪੂਰੇ ਪਾਕਿਸਤਾਨ ਦੀ ਖੁਆਇਸ਼ ਹੈ ਕਿ ਮੈਂ ਅਲਹਮਦੁਲਿਲਾ ਸਾਰੇ ਜਿੰਨੇ ਈਵੈਂਟ ਨੇ ਮੇਨ ਉਹਨਾਂ 'ਚ ਮੇਰਾ ਅਲਹਮਦੁਲਿਲਾ ਮੈਡਲ ਹੈ। ਅਤੇ 1992 ਤੋਂ ਬਾਅਦ ਕਿਸੇ ਪਾਕਿਸਤਾਨੀ ਨੇ ਓਲੰਪਿਕ ਵਾਸਤੇ ਕੁਆਲੀਫਾਈ ਵੀ ਨਹੀਂ ਕੀਤਾ, ਅਤੇ ਸਾਰੀ ਮੈਂ ਸਮਝਦਾ ਵਾਂ ਕਿ ਮੇਰੀ ਵੀ ਹੁਣ ਇਹ ਖੁਆਇਸ਼ ਹੈ ਕਿ ਸਾਰੇ ਮੈਡਲ ਹੋ ਗਏ ਨੇ, ਹੁਣ ਇੱਕ ਓਲੰਪਿਕ ਵਾਸਤੇ ਅਸਲ ਜਿੱਦੋ ਜਹਿਦ ਕੀਤੀ ਜਾਵੇ ਪੂਰੇ ਪਾਕਿਸਤਾਨ ਵਾਸਤੇ। ਓਲੰਪਿਕ ਵਾਸਤੇ ਕੁਆਲੀਫਾਈ ਕਰਨ ਵਾਸਤੇ ਤੁਹਾਨੂੰ ਕਿਹੜੇ ਕਿਹੜੇ ਸਟੈਪ ਅਬੂਰ ਕਰਨੇ ਪੈਣਗੇ? ਦੇਖੋ, ਉਹ ਜਿਹੜੀ ਓਲੰਪਿਕ ਹੈ ਨਾ, ਉਹ ਵੇ ਇੱਕ ਪੂਰਾ 4 ਸਾਲ ਦੀ ਪਲੈਨਿੰਗ ਕਿ ਤੁਸੀਂ 4 ਸਾਲਾਂ 4 ਵਰਲਡ ਚੈਂਪੀਅਨਸ਼ਿਪਾਂ ਖੇਲਣੀਆਂ, 4 ਏਸ਼ੀਅਨ ਗੇਮਾਂ ਖੇਲਣੀਆਂ, 4 ਨੈਸ਼ਨਲ ਚੈਂਪੀਅਨ, ਇਸ ਤਰ੍ਹਾਂ ਜਿੰਨੇ ਵੀ ਮੁਕਾਬਲੇ ਨੇ ਤੁਸੀਂ ਇੱਕ ਸੀਰੀਜ਼ ਵਾਈਜ਼ ਖੇਡਦੇ ਜਾਣਾ, ਫਿਰ ਤੁਸੀਂ ਓਲੰਪਿਕ ਦੇ ਵਾਸਤੇ ਕੰਪੀਟ ਕਰ ਸਕਦੇ ਹੋ, ਕੁਆਲੀਫਾਈ ਕਰ ਸਕਦੇ ਹੋ। ਹਾਲੀ ਵੀ 2 ਸਾਲ ਸਾਡੇ ਜ਼ਾਇਆ ਹੋ ਚੁੱਕੇ ਨੇ, ਐਡਾ ਧਿਆਨ ਨਹੀਂ ਦਿੱਤਾ ਗਿਆ, ਲੇਕਿਨ ਹਾਲੀ ਵੀ ਸਾਡੇ ਕੋਲ 2 ਸਾਲ ਹੈ ਨੇ। ਅਗਰ ਅਸੀਂ ਹੁਣੀ ਤੋਂ ਪਲੈਨਿੰਗ ਕਰੀਏ, 3-3 ਮਾਹ ਦੇ ਅਸੀਂ 3 ਮਾਹ ਇਰਾਨ ਟ੍ਰੇਨਿੰਗ ਕਰੀਏ, 3 ਮਾਹ ਰਸ਼ੀਆ ਟ੍ਰੇਨਿੰਗ ਕਰੀਏ, ਇੱਕ ਮੁਕਾਬਲਾ ਖੇਲੀਏ, 3 ਮਾਹ USA ਟ੍ਰੇਨਿੰਗ ਕਰੀਏ, ਇੱਕ ਮੁਕਾਬਲਾ ਖੇਲੀਏ, ਇਸ ਤਰ੍ਹਾਂ ਕਰਕੇ ਹਾਲੀ ਅਗਰ ਟਾਈਮ ਅਸੀਂ ਸਟਾਰਟ ਕਰ ਦਈਏ ਤਾਂ ਜਿਹੜਾ ਤਕਰੀਬਨ 2 ਸਾਲ ਬਾਕੀ ਨੇ, ਤਾਂ ਅਸੀਂ ਡੈਫੀਨੇਟਲੀ ਓਲੰਪਿਕ ਤੀਕਰ ਜਾ ਸਕਦੇ ਹਾਂ। ਸਿਰਫ ਰੈਸਲਿੰਗ ਉਹ ਵਾਹਦ ਗੇਮ ਹੈ, ਇਹ ਮੈਂ ਨਹੀਂ ਕਹਿ ਰਿਹਾ, ਮੈਂ ਰੈਸਲਰ ਹਾਂ ਇਸ ਵਜ੍ਹਾ ਤੋਂ ਨਹੀਂ। ਤੁਸੀਂ ਜਿਹੜਾ ਨਾ ਸਾਡੀ ਪ੍ਰੋਗਰੈਸ ਦੇਖੋ ਕਿ ਤੁਸੀਂ ਜਿੰਨੀਆਂ ਗੇਮਾਂ ਨੇ 25-26 ਜਿਹੜੀਆਂ ਗੇਮਾਂ ਖੇਡੀਆਂ ਜਾਂਦੀਆਂ, ਸਾਰਿਆਂ ਦੇ ਮੈਡਲ ਇੱਕ ਪਾਸੇ ਕਰ ਦਿਓ, ਅਤੇ ਰੈਸਲਿੰਗ ਦੇ 26 ਗੇਮਾਂ ਦੇ ਮੈਡਲ ਇੱਕ ਪਾਸੇ, ਅਤੇ ਰੈਸਲਿੰਗ ਦੇ ਪਿਛਲੇ 4 ਸਾਲਾਂ 'ਚ 62 ਮੈਡਲ ਆਏ ਨੇ, ਜਿਸ 'ਚ ਵਰਲਡ ਦੇ ਮੈਡਲ ਨੇ, ਜਿਸ 'ਚ ਏਸ਼ੀਆ ਦੇ ਨੇ, ਜਿਸ 'ਤੇ ਮੁਕੰਮਲ ਜਿਹੜਾ ਮੈਡਲ ਸ਼ਾਮਲ ਨੇ। ਅਤੇ ਸਲਮਾਨ ਸਾਹਿਬ ਨੇ ਮੈਨੂੰ ਇੱਕ ਕਾਲ ਕੀਤੀ ਸੀ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਉਹਨਾਂ ਨੇ ਆਪ ਮੈਨੂੰ ਕਾਲ ਕੀਤੀ, ਮੇਰੇ ਨਾਲ ਰਾਬਤਾ ਕੀਤਾ ਉਹਨਾਂ ਨੇ, ਅਤੇ ਮੈਂ ਉਹਨਾਂ ਦਾ ਬੜਾ ਸ਼ੁਕਰੀਆ ਅਦਾ ਕਰਨਾ। ਅਤੇ ਉਹਨਾਂ ਨੇ ਮੈਨੂੰ ਯਕੀਨ ਦਹਾਨੀ ਦਵਾਈ ਹੈ ਕਿ ਅਗਰ ਜਿਹੜਾ ਨਾ ਹਕੂਮਤ ਨਹੀਂ ਤਾਵਨ ਕਰ ਰਹੀ, ਤਾਂ ਮੈਂ ਜਿਹੜਾ ਨਾ ਉਹ ਕਹਿ ਰਹੇ ਸਨ ਕਿ ਮੈਂ ਤੇਰੀ ਸਾਰੀ ਟ੍ਰੇਨਿੰਗ ਔਰਗਨਾਈਜ਼ ਕਰਵਾਵਾਂਗਾ, ਅਤੇ ਤੈਨੂੰ ਬਾਹਰ ਦੇ ਮੁਕਾਬਲੇ ਜਿਸ ਤਰ੍ਹਾਂ ਵੀ ਮੈਂ ਪਲਾਨ ਦਿਆਂਗਾ ਉਹਦੇ ਵਾਸਤੇ। ਉਹਨਾਂ ਮੈਨੂੰ ਫਿਰ ਕਰਾਚੀ ਵੀ ਬੁਲਾਇਆ, ਮੈਂ ਉਹਨਾਂ ਨਾਲ ਇੱਕ ਮੀਟਿੰਗ ਕਰਕੇ ਆਇਆ, ਉਹਨਾਂ ਨੂੰ ਮੈਂ ਪਲਾਨ ਜਿਹੜਾ ਮੇਰੇ ਜ਼ਿਹਨ 'ਚ ਹੈ ਸੀ ਮੈਂ ਦੇ ਕੇ ਆਇਆ, ਉਹਨਾਂ ਨੂੰ ਅਲਹਮਦੁਲਿਲਾ ਪਸੰਦ ਆਇਆ। ਅਤੇ ਉਮੀਦ ਹੈ ਕਿ ਇਨਸ਼ਾਅੱਲਾ ਹੁਣ ਜਿਹੜੇ ਅੱਗੋਂ ਕੁਛ ਦਿਨ ਆ ਰਹੇ ਨੇ ਉਹਦੇ ਵਿੱਚ ਇਹਦੇ 'ਤੇ ਪਲੈਨਿੰਗ ਹੋਏਗੀ, ਅਤੇ ਇਨਸ਼ਾਅੱਲਾ ਬੜਾ ਬਿਹਤਰ ਹੋਏਗਾ। ਕਾਮਨਵੈਲਥ ਗੇਮ ਵਿੱਚ ਤੁਸੀਂ ਇੰਗਲੈਂਡ ਨੂੰ ਮਾਰਿਆ, ਆਸਟ੍ਰੇਲੀਆ ਨੂੰ ਮਾਰਿਆ, ਰਵਾਇਤੀ ਹਰੀ